गुरु प्यारे सत्संग जी प्यार सच फतेह भाव वाहिगुरु जी का खालसा वाहिगुरु जी की फतेह। अकाल पुरख के सिर्फ सलाह के प्रोग्राम एक ओंकार विच सत्संग जी आप जी का स्वागत है। पंज प्याले पंज पीर छठम पीर बैठा गुरपारी अर्जन काया पलट के मूरत हर गोबिंद सवारी चली पीड़ी सोडियां रूप दिखावन वारो वारी दल पंजन गुरसूरमा बड़जोदा बहु परोपकारी। सत्संग जी आज एक खास दिन है। आज मीरी पीरी दे मालक छेवे पातशाह साहेब श्री गुरु हरगोबिंद साहब जी का गुरतागति दिवस है। आप सारिया संगतां नूं जी पंजाब हरियाणा हिमाचल की पूरी टीम वालों साहेब श्री गुरु हरगोबिंद साहब जी के गुरतागति दिवस दियां लख लख वधाइयां। दिन खास है इसलिए अज असी गुरु हरगोबिंद साहब जी के जीवन पर विचार करांगे, समझने की कोशिश करांगे, जानने की कोशिश करांगे किहड़े किहड़े कारज साहिब श्री गुरु हरगोबिंद साहब जी ने किते, किस तरह की शख्सियत के मालिक ने गुरु हरगोबिंद साहब जी। इसे ते अज असी अपनी तरह विचार करांगे ते साढ़े नाल अज दे एक ओंकार दे सफर विच हम सफर बनने वास्ते मौजूद ने ज्ञानी निशान सिंह जी, जिहड़े गुरुद्वारा बीड बाबा बुढ़ा साहब पिंड ठट्टा तरन तारण विखे मुख ग्रंथी साहबान की सेवा निभा रहे ने। निशान सिंह जी तुहाडा एक ओंकार विच बहुत बहुत स्वागत है। वाहिगुरु जी का खालसा वाहिगुरु जी की फतेह। आओ सत्संग जी शुरू करते हैं अज दी तरह विचार। चली पीड़ी सोडियां रूप दिखावन वारो वारी दल पंजन गुरसूरमा बड़चो दाबो परोपकारी। भाई गुरदास जी ने इन्हां दो सत्रां विच गुरु हरगोबिंद साहिब जी बारे काफ़ी कुछ किया है, तो जेकर असी इसे नूं थोड़ा जा आधार बना के उन्हां दे मुढ़ले जीवन की गल करिए तो सानूं की सेध मिलती है। सब तो पहला जी पंजाब हिमाचल हरियाणा के जगत प्रसिद्ध प्रोग्राम एक ओंकार नूं देख रहे समूह दर्शक समूह संगतां नूं अज साहिब श्री गुरु हरगोबिंद साहिब महाराज जी के गुरतागद्दी दिवस दियाँ कोट कोट मुबारक। सो साहिब श्री गुरु हरगोबिंद साहिब महाराज जी के अज गुरतागद्दी दिवस के संबंधी ज उन्हां दे वल्लों कीते गए शुभ कार्यां दी विचार करन तो पहला पहला सानू यह जतन करना चाहिए असी उन्हां दा जो मुढ़ला जीवन है उस दे बाबत भी थोड़ियां विचारां सांझियां कर सकीए। इस वास्ते मैं जतन करांगा कि थोड़े शब्दां दे विच आप जी दे नाल गुरु हरगोबिंद साहिब महाराज जी के प्रकाश की भी गल करा। साहिब श्री गुरु अर्जुन देव महाराज जी और तिना दे महल परम सन्मान योग माता गंगा जी, जिस वेले अजे उन्हां दी कुख नूं भाग नहीं सी लगे तो कई बार मन दे विच इह वलवला उठना तो सुभाविक हुंदा है कि जदों भी कोई गृहस्थ दे विच प्रवेश करदा है चाहे औरत होवे चाहे मर्द, उन्हां दे मन की एक भावना होंदी है कि उस भागड़ा समा कदों आवे जदों सानूं मां बाप बनन दा शुभ अवसर जिहड़ा प्राप्त होवे। जी लमेरा समा हो गया सी, कई बार गुरु साहिब दे हजूर बेनती भी करनी, सतगुरु जी तुसीं मेहरा दे दाते हो, तुसीं सारिआं दी झोली भरन वाले हो, कृपा करो असानू भी संतान की प्राप्ति होवे। और साहिब श्री गुरु अर्जुन देव महाराज जी कह देंदे कि मानुख की टेक बिरथी सब जान देवन का एक भगवान, क्योंकि वह वाहिगुरु अकाल पुरख जिहड़ा उही सब दातां दे के नवाजदा है। तुसीं उन्हां दी सेवा सिमरन में लग्या करो जां जिहड़े उन्हां दी भजन बंदगी करन वाले गुरमुख प्यारे ने जिहड़े पुगे हुए जीवन वाले ने रूहानियत दे रंग नूं माण रहे उन्हां दी सेवा करिया करो, संगत की सेवा करिया करो। सो एक दिन परम सन्मान योग माता गंगा जी मिस्से प्रशादे लस्सी गंढे आदि लेके जिथे अजकल गुरद्वारा बीड बाबा बुढ़ा साहब ठट्ठा जिला तरन तारण में जिस अस्थान की दस सेवा निभा रहा है उस अस्थान पर यह सारा गुरु का लंगर लेके पहुँचते हैं। बाबा बुढ़ा साहब जी जिस वेले प्रशादा छकते हैं छकण तो पहला और छकण तो बाद भी जो गुरसिखी का नियम है अरदास करते हैं तो नाल ही कह देंगे ने कि माता जी तुहाडे ग्रह विखे एक सूरबीर योधा पैदा होगा, क्योंकि जो मालक वाहिगुरु है वह सारे की अरदास सुनता है, सब तुदे थावों मंगते ने तकार अरदास। बाबा बुढ़ा साहब जी ने अरदास की ते नाल ही माता जी ने बड़ा भरोसे दे नाल बड़े यकीन दे नाल कह दिता कि तुमरे ग्रह प्रगटेगा जोधा जाको बल गुण किनू ना सोधा। साहिब श्री गुरु नानक देव महाराज जी के दर घर के वाहिगुरु जी के घर विचों समा बनिया जिस दिन 19 जून ते सन 1595 मैं बेनती कर देवां जिस दिन माता गंगा जी आए सन उस दिन उदो सन जिहड़ा सी 1594 सी। 19 जून सन 1595 दे विच गुरु की वडाली नगर जो श्री अमृतसर तो पछम दी बाई वाले पासे ने
ਚਿੱਤੇਸਰ ਨਗਰ ਦੇ ਵਿੱਚ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਗ੍ਰਹਿ ਵਿਖੇ ਪਰਮ ਸਨਮਾਨਯੋਗ ਮਾਤਾ ਗੰਗਾ ਜੀ ਦੀ ਕੁੱਖ ਤੋਂ ਹੋਇਆ। ਇਤਿਹਾਸ ਗਵਾਹੀ ਭਰਦਾ ਹੈ ਕਿ ਜਿਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਇਸ ਬਾਲ ਗੁਰੂ ਦੇ ਦੀਦਾਰ ਕਰਨ ਵਾਸਤੇ ਗਏ ਅਤੇ ਮਾਤਾ ਜੀ ਨੇ ਸੋਹਣੇ ਪੋਤੜਿਆਂ ਦੇ ਵਿੱਚ ਇਸ ਬਾਲਕ ਨੂੰ ਬਾਬਾ ਬੁੱਢਾ ਸਾਹਿਬ ਜੀ ਦੀ ਝੋਲੀ ਪਾਇਆ ਔਰ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮ ਮੰਨ ਕੇ ਇਹਨਾਂ ਦਾ ਨਾਮਕਰਨ ਕੀਤਾ ਸੀ, ਨਾਮ ਰੱਖਿਆ ਸੀ ਹਰਗੋਬਿੰਦ। ਇਸ ਤਰ੍ਹਾਂ ਇਹਨਾਂ ਦਾ ਨਾਮਕਰਨ ਜਿਹੜਾ ਸੀ ਬਾਬਾ ਬੁੱਢਾ ਸਾਹਿਬ ਜੀ ਨੇ ਕੀਤਾ। ਜਿਸ ਵੇਲੇ ਥੋੜ੍ਹਾ ਜਿਹਾ ਇਹਨਾਂ ਦੀ ਪੜ੍ਹਾਈ ਲਿਖਾਈ ਦੀ ਆਜੂ ਹੋਈ ਅਤੇ ਦੂਰਅੰਦੇਸ਼ੀ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹ ਜਿਹੜੀ ਪੜ੍ਹਾਈ ਲਿਖਾਈ ਦਾ ਕਾਰਜ ਸੀ, ਕਿਉਂਕਿ ਜਾਣਦੇ ਸਨ ਕਿ ਭਵਿੱਖ ਦੇ ਵਿੱਚ ਕੀ ਕੁਛ ਵਰਤਣ ਵਾਲਾ ਹੈ, ਉਹਨਾਂ ਨੇ ਸਾਰੀ ਸੇਵਾ ਜਿਹੜੀ ਸੀ ਉਹ ਬਾਬਾ ਬੁੱਢਾ ਸਾਹਿਬ ਜੀ ਨੂੰ ਦੇ ਦਿੱਤੀ। ਔਰ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਦੇਖੋ ਸਤਿਗੁਰੂ ਜੀ, ਮੈਂ ਤਾਂ ਅਨਪੜ੍ਹ ਹਾਂ, ਮੈਨੂੰ ਕੀ ਆਉਂਦਾ ਹੈ? ਅਤੇ ਸਤਿਗੁਰੂ ਕਹਿਣ ਲੱਗੇ, ਭਾਈ ਬਿਰਧ ਜੀਓ, ਬਾਬਾ ਬੁੱਢਾ ਜੀਓ, ਜੋ ਤੁਹਾਨੂੰ ਆਉਂਦਾ ਤੁਸੀਂ ਉਹੀ ਇਸ ਬਾਲਕ ਨੂੰ ਸਿਖਾ ਦਿਓ। ਉਹ ਦੁਨੀਆਂ ਦੀ ਕਿਹੜੀ ਵਿੱਦਿਆ ਜਿਹੜੀ ਤੁਹਾਡੇ ਕੋਲ ਨਹੀਂ? ਸੋ ਸਤਿਗੁਰਾਂ ਦੇ ਹੁਕਮ ਨੂੰ ਮੰਨ ਕੇ ਬਾਬਾ ਬੁੱਢਾ ਸਾਹਿਬ ਜੀ ਨੇ ਅੱਖਰੀ ਵਿੱਦਿਆ ਦੇ ਨਾਲ ਨਾਲ ਸ਼ਸਤਰ ਵਿੱਦਿਆ, ਘੋੜ ਸਵਾਰੀ, ਤੈਰਾਕੀ, ਭਾਵ ਜਿੰਨੇ ਪ੍ਰਕਾਰ ਦੀ ਵਿੱਦਿਆ ਹੁੰਦੀ ਹੈ ਉਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਦਿੱਤੀ। ਔਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦੀ ਖੁਸ਼ੀ ਵਿੱਚ ਮੈਂ ਇਹ ਵੀ ਬੇਨਤੀ ਕਰ ਦੇਵਾਂ ਕਿ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸ੍ਰੀ ਛਿਆਟਾ ਸਾਹਿਬ ਹੈ, ਇਸ ਸਥਾਨ 'ਤੇ ਸਤਿਗੁਰਾਂ ਨੇ ਜਗਤ ਨਾਲ ਸਾਂਝ ਕਰਦਿਆਂ ਹੋਇਆਂ, ਖੁਸ਼ੀ ਉਜਾਗਰ ਕਰਦਿਆਂ ਹੋਇਆਂ ਇਹ ਖੂਹ ਚਲਾਇਆ ਸੀ ਜਿਹਦੇ ਉੱਪਰ 6 ਮਾਲਾਂ ਪਾ ਕੇ ਚਲਾਇਆ ਸੀ। ਬਲਕਿ ਸਾਨੂੰ ਇਹ ਵੀ ਗੁਰ ਇਤਿਹਾਸ ਤੋਂ ਪਤਾ ਲੱਗਦਾ ਹੈ ਕਿ ਜਦੋਂ ਸਾਡੇ ਘਰ ਕੋਈ ਧੀ ਪੁੱਤਰ ਪੈਦਾ ਹੁੰਦਾ ਹੈ ਅਸੀਂ ਇਹ ਨਹੀਂ ਕਿ ਨਸ਼ਿਆਂ ਦੇ ਵਿੱਚ ਨੱਚਣ ਭੁੜਕਣ ਦੇ ਵਿੱਚ ਸਮੇਂ ਨੂੰ ਗਵਾ ਦਈਏ। ਸਾਨੂੰ ਇਹੋ ਜਿਹੇ ਸ਼ੁਭ ਕਾਰਜ ਕਰਨੇ ਚਾਹੀਦੇ ਨੇ ਜਿਹੜੇ ਲੋਕਾਈ ਦੇ ਵਾਸਤੇ ਜਿਹੜੇ ਨੇ ਜ਼ਰੂਰੀ ਹੁੰਦੇ ਹੋਣ। ਇਸ ਤਰ੍ਹਾਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਿਹੜੇ ਸਨ ਉਹਨਾਂ ਦੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਗ੍ਰਹਿ ਵਿਖੇ ਬਾਬਾ ਬੁੱਢਾ ਸਾਹਿਬ ਜੀ ਦੀ ਦੇਖ ਰੇਖ ਹੇਠ ਇਹ ਜਿਹੜੀ ਸਾਰੀ ਸੀ ਵਿੱਦਿਆ ਦਾ ਕਾਰਜ ਸੀ ਹੋ ਗਿਆ। ਔਰ ਫਿਰ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਿਸ ਵੇਲੇ ਕਲਯੁਗੀ ਜੀਵਾਂ ਦਾ ਉਧਾਰ ਕਰਦਿਆਂ ਹੋਇਆਂ ਕਹਿੰਦੇ ਨੇ ਕਾਲ ਪੈ ਗਿਆ ਅਤੇ ਬਾਬਾ ਜੀ ਦਾ ਸੁਭਾਅ, ਬਾਬਾ ਬੁੱਢਾ ਸਾਹਿਬ ਜੀ ਦਾ ਸੁਭਾਅ ਜਿਹੜਾ ਸੀ ਉਹ ਵੀ ਗੁਰੂ ਚਰਨਾਂ ਨਾਲ ਜੁੜਿਆ ਹੋਇਆ ਸੀ। ਇੱਧਰੋਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਮਾਤਾ ਗੰਗਾ ਜੀ ਜਿਹੜੇ ਉਸ ਵੇਲੇ ਇਸ ਭਿਆਨਕ ਕਾਲ ਦਾ ਸ਼ਿਕਾਰ ਹੋ ਚੁੱਕੇ ਸੀ, ਬਿਮਾਰੀਆਂ ਦੇ ਪੀੜਿਤ ਸਨ, ਉਹਨਾਂ ਦੇ ਇਲਾਜ ਵਾਸਤੇ ਤੁਰ ਪਏ। ਔਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਜਿਹੜੀ ਸੀ ਉਹ ਮਾਤਾ ਨਿਕਲ ਆਈ। ਮੈਂ ਇੱਥੇ ਵੀ ਇੱਕ ਬੇਨਤੀ ਕਰ ਦੇਵਾਂ, ਮਾਤਾ ਇੱਕ ਰੋਗ ਹੈ ਕਿਉਂਕਿ ਮੇਰੀ ਡਾਕਟਰੀ ਲਾਈਨ ਨਹੀਂ, ਪਰ ਜੋ ਮੈਂ ਸੁਣਿਆ ਕਿ ਜਦੋਂ ਕੋਈ ਪੁਰਾਣਾ ਬੁਖਾਰ ਹੋ ਜਾਂਦਾ ਹੈ ਤਾਂ ਸਰੀਰ ਦੇ ਵਿੱਚੋਂ ਪਿਲਕਰੇ ਨਿਕਲਣੇ ਸ਼ੁਰੂ ਹੋ ਜਾਂਦੇ ਨੇ ਹੌਲੀ ਹੌਲੀ, ਇਹਨੂੰ ਕਿਹਾ ਜਾਂਦਾ ਸੀ ਸੀਤਲਾ, ਠੰਡੀ ਬਿਮਾਰੀ, ਸਹਿਜੇ ਸਹਿਜੇ ਕੁਝ ਪਿਲਕਰੇ ਨਿਕਲ ਆਏ, ਕੁਝ ਬੈਠ ਗਏ, ਫਿਰ ਇਹਦਾ ਨਾਂ ਰੱਖ ਦਿੱਤਾ ਜੀ ਸੀਤਲਾ ਮਾਤਾ। ਫਿਰ ਸੀਤਲਾ ਵੀ ਜਾਂਦੀ ਰਹੀ ਅਤੇ ਇਕੱਲੀ ਮਾਤਾ ਹੀ ਰਹਿ ਗਈ। ਬਹੁਤ ਸਾਰੇ ਲੋਕ ਜਿਹੜੇ ਹਨ ਉਹ ਅੱਜ ਵੀ ਕਿਸੇ ਨੂੰ ਇਹ ਰੋਗ ਹੋ ਜਾਵੇ ਫਿਰ ਉਹਨੂੰ ਦੇਵੀ ਦੇ ਦਰਸ਼ਨ ਕਰਨ ਵਾਸਤੇ ਖੜ੍ਹਦੇ ਨੇ, ਮੱਥਾ ਟਿਕਾਉਣ ਵਾਸਤੇ ਖੜ੍ਹਦੇ ਨੇ, ਪਰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਜਿਹੜੇ ਸਨ ਉਹ ਇੱਕ ਅਕਾਲ ਪੁਰਖ ਜੀ ਦੇ ਪੁਜਾਰੀ ਸਨ, ਉਹਨਾਂ ਦੀ ਜੋ ਸਨ ਉਹ ਇਸ ਤਰ੍ਹਾਂ ਦੇ ਕਰਮ ਕਾਂਡ ਦੇ ਵਿੱਚ ਨਾ ਪਏ। ਮੈਂ ਵੀ ਬੇਨਤੀ ਕਰ ਦੇਵਾਂ ਇਹ ਜਿਹੜੀ ਬਿਮਾਰੀ ਹੁੰਦੀ ਹੈ ਇਕੱਲੀ ਮਨੁੱਖਾਂ ਨੂੰ ਨਹੀਂ ਹੁੰਦੀ, ਬੱਚਿਆਂ ਨੂੰ ਨਹੀਂ ਹੁੰਦੀ, ਇਹ ਪਸ਼ੂਆਂ ਨੂੰ ਵੀ ਹੁੰਦੀ ਹੈ, ਪਰ ਕਦੀ ਅਸੀਂ ਪਸ਼ੂਆਂ ਨੂੰ ਕਿਤੇ ਮੱਥਾ ਟਿਕਾਉਂਦਿਆਂ ਨਹੀਂ ਦੇਖਿਆ ਹੋਵੇਗਾ, ਤਿਲਕ ਲਗਾਉਂਦਿਆਂ ਨਹੀਂ ਦੇਖਿਆ ਹੋਵੇਗਾ। ਔਰ ਸਤਿਗੁਰਾਂ ਦੇ ਬੜੇ ਪਿਆਰੇ ਬੋਲ ਨੇ ਸੀਤਲਾ ਤੇ ਰੱਖਿਆ ਵਿਹਾਰੀ ਕਿ ਵਾਹਿਗੁਰੂ ਅਕਾਲ ਪੁਰਖ ਜੀ ਨੇ ਇਸ ਰੋਗ ਤੋਂ ਬਚਾ ਲਿਆ ਜੀ। ਅਤੇ ਅਸੀਂ ਕਿਸ ਤਰ੍ਹਾਂ ਜਿਹੜਾ ਮੁੱਢਲਾ ਜੀਵਨ ਸਾਹਿਬ ਸ਼੍ਰੀ ਹਰਗੋਬਿੰਦ ਸਾਹਿਬ ਜੀ ਦਾ ਪੜ੍ਹਿਆ ਅਤੇ ਜਿਸ ਤਰ੍ਹਾਂ ਸਾਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮੁੱਢਲੇ ਜੀਵਨ ਬਾਰੇ ਜਾਣਕਾਰੀ ਮਿਲੀ, ਜਿਹਦੇ ਵਿੱਚ ਜਿਹੜਾ ਉਹਨਾਂ ਦੀ ਜਿਹੜੀ ਸੇਵਾ ਹੈ ਸਿਖਾਉਣ ਦੀ ਵਿੱਦਿਆ ਦੀ ਬਾਬਾ ਬੁੱਢਾ ਸਾਹਿਬ ਜੀ ਨੇ ਨਿਭਾਈ ਬੜੇ ਪਿਆਰ ਅਤੇ ਸਤਿਕਾਰ ਨਾਲ। ਅਤੇ ਜੇਕਰ ਹੁਣ ਹਾਲਾਤ ਗੁਰਤਾਗਰਦੀ ਵੱਲ ਜਾਈਏ, ਕਿਉਂਕਿ ਹਾਲਾਤ ਇਸ ਤਰ੍ਹਾਂ ਦੇ ਉਪਜੇ ਨੇ ਜਿਸ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗੁਰਤਾਗਰਦੀ ਪ੍ਰਾਪਤ ਹੋਈ, ਹਾਲਾਤ ਕਿਹੜੇ ਸਨ, ਕਿਵੇਂ ਪ੍ਰਾਪਤ ਹੋਈ? ਹਾਂ, ਜਿਸ ਵੇਲੇ ਅਜੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਗ੍ਰਹਿ ਵਿਖੇ ਪਰਮ ਸਨਮਾਨਯੋਗ ਮਾਤਾ ਗੰਗਾ ਜੀ ਦੀ ਕੁੱਖ ਤੋਂ ਅਜੇ ਸੰਤਾਨ ਨੇ ਭਾਗ ਨਹੀਂ ਸੀ ਲਾਏ ਸਨ, ਉਸ ਵੇਲੇ ਤੋਂ ਹੀ ਲੈ ਕੇ ਬਾਬਾ ਪਿਰਥੀ ਚੰਦ ਜੀ ਜੋ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵੱਡੇ ਭਰਾਤਾ ਸਨ ਔਰ ਉਹਨਾਂ ਦੇ ਘਰ ਵਾਲੀ ਕਰਮੋ ਜੀ, ਉਹਨਾਂ ਦੀ ਮੰਦ ਭਾਵਨਾ ਇਹ ਸੀ, ਕਹਿੰਦੇ ਸਨ ਚਲੋ ਕੋਈ ਗੱਲ ਨਹੀਂ, ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਗੁਰਗਿਰਤਾਗਰਦੀ ਮਿਲ ਗਈ ਹੈ, ਇਹਨਾਂ ਦੀ ਕਿਹੜੀ ਸੰਤਾਨ ਹੈ, ਇਹ ਤਾਂ ਆਪਾਂ ਨੂੰ ਵੀ ਪ੍ਰਾਪਤ ਹੋਣੀ ਹੈ। ਅਤੇ ਇਹ ਵੀ ਮੈਂ ਥੋੜ੍ਹਾ ਜਿਹਾ ਟੋਪਿਕ ਛੇੜ ਲਵਾਂ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਬਾਲ ਅਵਸਥਾ ਦੇ ਵਿੱਚ ਸੀ ਅਤੇ ਪਿਰਥੀ ਚੰਦ ਨੇ ਕਈ ਘਿਨਾਉਣੇ ਕਰਮ ਕੀਤੇ ਸੀ, ਕਦੇ ਦਾਈ ਨੇ ਆਪਣੀ ਛਾਤੀ ਨੂੰ ਜ਼ਹਿਰ ਲਾ ਕੇ ਦੁੱਧ ਦੇਣ ਦੇ ਬਹਾਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਮਾਰਨ ਦੀ ਕੋਸ਼ਿਸ਼ ਕਰਨੀ, ਸਪੇਰੇ ਦੇ ਕੋਲੋਂ ਸੱਪ ਛਡਵਾ ਦੇਣਾ, ਇੱਕ ਜਿਹੜਾ ਖਡਾਵਾ ਸੀ ਉਹਦੇ ਕੋਲੋਂ ਦਹੀਂ ਦੇ ਵਿੱਚ ਜ਼ਹਿਰ ਮਿਲਾ ਕੇ ਦੇ ਦੇਣਾ। ਪਰ ਮੈਂ ਇਹ ਬੇਨਤੀ ਕਰਿਆ ਕਰਦਾ ਹਾਂ ਕਿ ਪਿਆਰਿਓ, ਦੁਨੀਆਂ ਦਾ ਬੰਦਾ ਕੋਈ ਛਲਿਆ ਜਾ ਸਕਦਾ, ਅੰਤਰਜਾਮੀ ਸਤਿਗੁਰੂ ਕਿਸੇ ਦੇ ਛਲ ਫਰੇਬ ਦੇ ਵਿੱਚ ਨਹੀਂ ਆਉਂਦੇ।
और साहब श्री गुरु अर्जन देव महाराज जी ने जिस वेले सन 1604 दे विच जगत जलंधर नूं ठारन वास्ते समुची मानवता दे भले वास्ते आदि श्री गुरु ग्रंथ साहिब महाराज जी की संपादना की और सचखंड श्री हरिमंदर साहब जी विखे पावन प्रकाश किया और पहले ग्रंथी बाबा बुढ़ा साहब जी होए। भावें कि गुरु अर्जुन देव महाराज जी की शहीदी के कारण होर भी बहुत सारे होण, पर यह भी एक मुढ़ला कारण सी कि गुरु अर्जुन देव महाराज जी ने जिन्हां नूं असीं दुरकारिया होया, छटकारिया होया, फटकारिया होया, नीवियां जातां वाले, उन्हां दीआं रचनावां भी जिहड़ियां ने इस पवित्र ग्रंथ दे विच क्यों दर्ज कर दित्तियां ने, यह भी एक मुढ़ला कारण सी। और सन 1506 दे विच जिस वेले मुरतजा खान की अगवाई दे हेठ उस वेले दा बादशाह जिहड़ा सी जहांगीर सी और साहब श्री गुरु अर्जुन देव महाराज जी नूं गिरफ़्तार करन वास्ते उन्हां दी सारी जायदाद नूं कुर्क करन वास्ते यह हुक्म दे के भेजिया सी ते साहब श्री गुरु अर्जन देव महाराज जी जाण गए सन जी। और जो सिख इतिहास श्रोमणी गुरुद्वारा प्रबंधक कमेटी दे वल्लों प्रकाशित है तिसदा करता है प्रोफेसर करतार सिंह एम ए, उन्हें लिखा होया है कि 25 मई सन 1606 नूं सतगुरु जी जान लगे ये हुक्म कर गए सन बाबा बुढ़ा साहब जी आ सारे सिखां नूं कि अगले गुरु नानक दी गद्दी दे वारस जिहड़े ने साहिब श्री गुरु हरगोबिंद साहब जी होणगे और गवाही मिलदी है कि 25 मई सन 1606 दे विच गुरु हरगोबिंद साहिब महाराज जी गुरु नानक देव महाराज जी की गद्दी के छेवें वारस बने ते जदों 30 मई सन 1606 दे विच साहिब श्री गुरु अर्जन देव महाराज जी नूं लाहौर दे विच जहांगीर दे हुक्म मुताबक और मंद भावना लेके जो दीवान चंदू सी उस दी विचार नूं लेके जिवें गुरु साहिब जी नूं सह ते कह कष्ट दे के जिहड़ा सी उह शहीद कीता गया जी। उस वेले कुछ हालात इस तरह के बन चुके सी जदों आण के भाई पुराना जी, भाई पैड़ा जी, भाई जेठा जी, बाबा बिधी चंद जी, भाई लंगा जी, ये पांच सिख जिहड़े सी गुरु अर्जन देव महाराज जी दे नाल गए सी जी। उन्होंने आण के जदों सारे हालात ये छेवें पातशाह श्री गुरु हरगोबिंद साहिब महाराज जी नूं दसे और उन्होंने समय नूं भांपदिया होया उस दिन तो ही आवाज़ दे दित्ती सी कि अज जदों कहिंदे ने जदों बाबा बुढ़ा साहिब जी आदि गुरता गद्दी का तिलक लाया ना तो सैली टोपी जो इतिहास के चलता आ रहा, वैसे टोपी जी है गुरमत दे विच नहीं सी, पर मैं इसनों वाद विवाद विच नहीं लेना चाहता क्योंकि गुरमत दे विच साबत सूरत दस्तार सिरा। सो जो साढ़े पुरातन इतिहासकारा ने लिखे है कहिंदे ने सैली टोपी देन लगे तो उस वेले सतगुरां ने कहा कि अज सैली टोपी की लोड़ नहीं है, अज सानू वधिया शस्त्रां की लोड़ है, वधिया घोड़ियां की लोड़ है, तो बाबा बुढ़ा साहब जी ने तलवार पहनाती। साढ़े कुछ इतिहासकारां ने भी लिखा है कि बाबा बुढ़ा साहब जी तलवार पहनाउण लगी उह सज्जे पासे पहनी गई उतारन लगे सतगुरु कहन लगे एक होर पा दिओ, इस तरह नहीं सी, बल्कि बाबा बुढ़ा साहब जी गुरु साहब जी दीआं पार बख्शिशां दे पात्र सन, उन्हां नूं भुलेखा नहीं सी पै सकदा। असल विच इह दो तलवारां है किहड़ियां सी, ज्ञान खड़ग ते लोह खड़ग, क्योंकि जिहड़ी ज्ञान खड़ग सी उह सतगुरां दे जिहड़े साडे वड्डे सतगुरु सन उन्हां तों चलदी आ रही सी, हुण जिहड़ा ज्ञान खड़ग है उहदे नाल जिहड़े साडे अंदर दे वैरी ने काम क्रोध लोह मोह हंकार ईरखा द्वैश इन्हां नूं खत्म कीता जांदा है, और जो लोह खड़ग है उहदे नाल जिहड़े बाहरी दुश्मन ने उन्हां नूं जो जुल्म करदे ने अत्याचार करदे ने उन्हां दे विरुद्ध उन्हां नूं दबाउण वास्ते जिहड़ी सी लोह खड़ग धारण करनी, इस तरह हांजी साहिब श्री गुरु हरगोबिंद साहिब जी ने मीरी पीरी दीआं दो तलवारां जिहड़ियां सी उह धारण कीतियां। और नाल ही बिल्कुल असी देखिए कि गुरु हरगोबिंद साहब जी के जीवन में जिस तरह ये बदलाव एक एक, एक तरह का असं कहते ट्रांजिशन पीरियड आ रहा है कि जिस तरह जेड़े सिद्धांत सानू जो तो प्रेम किरण का चाओ सिरदर तली गली में आओ गुरबाणी विच किया जा रहा है उस सिद्धांतों हुण अमली जमा पहनाने की तैयारी चल रही थी। वेखो जी गुरु हरगोबिंद साहब महाराज जी ने जो आवाज़ ही दी सी माझा मालवा दुआबा पंजाब के प्रसिद्ध इलाके ने और इन्हां दे विचों 500 मरजीवड़े जिहड़े सी तैयार हो गए सी उस वेले गुरु साहब जी की फौज में आ गए सी जिन्हों का इको एक वास्ता सी जी दो टाइम का प्रशादा और 6 महीनों बाद बस एक कुर्ता पजामा बस ये तो वध के नहीं ये सी गुरु घर के नाल प्यार। इस तरह सतगुरां ने फौज जिहड़ी सी बनाउणी शुरू कर ली और नाल ही सब तो पहला लोहगढ़ का किला जिहड़ा सी अमृतसर दे विच उह तैयार करवाया। एक मैं बेनती करा यह जो बादशाही चिन्ह से हरेक नूं यह अधिकार नहीं सी घोड़े की सवारी कर सके जां शस्त्र पहन सके जां गद्दी लगा सके यह सारिया नूं अधिकार नहीं सी। यह मीरी पीरी के मालक साहब श्री गुरु हरगोबिंद साहब महाराज जी ने देखो फौज भी तैयार की आप भी शस्त्र पहने अपनी सिख फौज नूं भी शस्त्र पहनाए और फिर सन 1609 दे विच उन्होंने एक महान कार्य किया श्री अकाल तख्त साहब जी की जिहड़ी सिरजना की इसका नाम पहला सी अकाल बुंगा
ਤੇ ਇਸ ਬਾਰੇ ਵੀ ਗੁਰਬਲਾਸ ਪਾਤਸ਼ਾਹ ਛੇਵੀਂ ਦੇ ਵਿੱਚ ਜ਼ਿਕਰ ਆਉਂਦਾ ਹੈ, ਕਿਸੇ ਰਾਜ ਨਹੀਂ ਹੱਥ ਲਗਾਇਓ, ਬੁੱਢੇ ਆਓ ਗੁਰਦਾਸ ਬਣਾਇਓ। ਇਹ ਜਿਹੜਾ ਅਕਾਲ ਬੁੰਗਾ ਬਣਾਇਆ ਗਿਆ ਸੀ, ਇਹ ਤਿੰਨੇ ਹੀ ਪਰਮ ਹਸਤੀਆਂ ਸਨ, ਭਾਈ ਸਾਹਿਬ ਭਾਈ ਗੁਰਦਾਸ ਜੀ, ਸਿੱਖ ਪੰਥ ਦੇ ਮਹਾਨ ਵਿਦਵਾਨ ਗੁਰੂ ਕਿਰਪਾ ਦੇ ਪਾਤਰ ਬਾਬਾ ਬੁੱਢਾ ਸਾਹਿਬ ਜੀ ਔਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ। ਇਹਨਾਂ ਨੇ ਉਹ ਅਕਾਲ ਬੁੰਗਾ ਜਿਹੜਾ ਸੀ ਉਸ ਦੀ ਤਿਆਰੀ ਕੀਤੀ, ਜਿਸ ਨੂੰ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਕਹਿ ਨਵਾਜਦੇ, ਅਤੇ ਸਮੁੱਚਾ ਸਿੱਖ ਜਗਤ ਜਿਹੜਾ ਉਹਨੂੰ ਝੁਕਦਾ ਹੈ। ਅੱਜ ਕੱਲ੍ਹ ਅਸੀਂ ਇਹਨੂੰ ਬੜੇ ਸਤਿਕਾਰ ਨਾਲ ਕਹਿੰਦੇ ਸ਼੍ਰੀ ਅਕਾਲ ਤਖਤ ਸਾਹਿਬ, ਅਤੇ ਸੱਚੀ ਗੱਲ ਹੈ ਅਕਾਲ ਦਾ ਤਖਤ ਜਿਹਦੇ ਉੱਪਰ ਸਮੇਂ ਦਾ ਪ੍ਰਭਾਵ ਨਹੀਂ। ਇਹ ਵੀ ਗੱਲ ਮੈਂ ਢੁੱਕ ਮਾਤਰ ਕਰ ਦੇਵਾਂ, ਅੱਜ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਸਤੋ ਨਬੂਦ ਕਰਨ ਵਾਸਤੇ ਸਮੇਂ ਸਮੇਂ ਦੀ ਹਕੂਮਤ ਦੇ ਵੱਲੋਂ ਲੱਖਾਂ ਹੀ ਯਤਨ ਕੀਤੇ ਗਏ ਢਹਿ ਢੇਰੀ ਕਰਨ ਦੇ, ਪਰ ਢਹਿ ਢੇਰੀ ਕਰਨ ਵਾਲੇ ਆਪ ਢਹਿ ਢੇਰੀ ਹੋ ਗਏ, ਉਹਨਾਂ ਦਾ ਵਿਨਾਸ਼ ਹੋ ਗਿਆ। ਪਰ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਸਿਰਜਿਆ ਹੋਇਆ ਸ਼੍ਰੀ ਅਕਾਲ ਤਖਤ ਸਾਹਿਬ ਅੱਜ ਵੀ ਜਿਉਂ ਦਾ ਤਿਉਂ ਹੈ। ਔਰ ਮਾਨਵਤਾ ਨੂੰ ਇਹ ਦੱਸਦਾ ਹੈ ਕਿ ਸੱਚ ਦੀ ਗੱਲ ਕਰਨੀ ਹੈ, ਨਿਆਂ ਦੀ ਗੱਲ ਕਰਨੀ ਹੈ, ਅੱਤਿਆਚਾਰ ਦੇ ਵਿਰੁੱਧ ਜਿਹੜੀ ਇੱਥੋਂ ਆਵਾਜ਼ ਉੱਠਦੀ ਹੈ। ਬਿਲਕੁਲ, ਅਸੀਂ ਦੇਖਦੇ ਹਾਂ ਕਿ ਜਦ ਵੀ ਅਸੀਂ ਸ਼੍ਰੀ ਹਰਿਮੰਦਰ ਸਾਹਿਬ ਜਾਂਦੇ ਹਾਂ, ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ, ਨਾਲ ਦੇ ਨਾਲ ਹਰ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਰਸ਼ਨ ਜ਼ਰੂਰ ਕਰਦਾ ਹੈ। ਉੱਥੋਂ ਦ੍ਰਿੜਤਾ ਮਿਲਦੀ ਹੈ ਕਿਸ ਤਰ੍ਹਾਂ ਸਾਨੂੰ ਅਸੂਲਾਂ 'ਤੇ ਚੱਲਣਾ ਹੈ। ਅਤੇ ਹੋਰ ਜਿਹੜੇ ਕਾਰਜ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੀਤੇ, ਹਾਲਾਤ ਬਦਲੇ ਜਾ ਰਹੇ ਸਨ ਲਗਾਤਾਰ, ਅਤੇ ਕਿਹੜੇ ਖਾਸ ਕੰਮ ਸਨ ਜਿਹੜੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਜੀਵਨ ਵਿੱਚ ਕੀਤੇ? ਇੱਕ ਤਾਂ ਦੇਖੋ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਜਿਹੜੀਆਂ 4 ਅਹਿਮ ਜੰਗਾਂ ਲੜੀਆਂ ਨੇ, ਉਹ ਜੰਗਾਂ ਦੇ ਵਿੱਚ ਤੁਸੀਂ ਉਹਨਾਂ ਦਾ ਅਧਿਐਨ ਕਰਕੇ ਵੇਖੋ, ਮੇਰੇ ਗੁਰੂ ਨੇ ਆਪ ਕਿਸੇ ਦੇ ਉੱਪਰ ਹਮਲਾ ਨਹੀਂ ਕੀਤਾ ਜਾ ਕੇ, ਬਲਕਿ ਜੇਕਰ ਕੋਈ ਹਮਲਾ ਕਰਨ ਆਇਆ ਹੈ ਤਾਂ ਉਹਨੂੰ ਮੂੰਹ ਤੋੜ ਜਵਾਬ ਜ਼ਰੂਰ ਦਿੱਤਾ ਹੈ, ਬਲਕਿ ਆਪ ਕਿਸੇ ਦੇ ਨਾਲ ਕੋਈ ਵਧੀਕੀ ਨਹੀਂ ਕੀਤੀ, ਕਿਸੇ ਦੇ ਉੱਪਰ ਕੋਈ ਜ਼ੁਲਮ ਨਹੀਂ ਕੀਤਾ। ਹਾਂ, ਜੇ ਕੋਈ ਜ਼ਾਲਮ ਚੜ੍ਹਾਈ ਕਰਕੇ ਆਇਆ ਉਹਨੂੰ ਮੂੰਹ ਤੋੜ ਜਵਾਬ ਜ਼ਰੂਰ ਦਿੱਤਾ ਹੈ, ਜਿਹਦੇ ਵਿੱਚ ਨੇ ਆਪਣੇ ਲੋਹਗੜ੍ਹ ਦੀ ਜੰਗ, ਜਿਹਨੂੰ ਅਸੀਂ ਸ੍ਰੀ ਅੰਮ੍ਰਿਤਸਰ ਦੀ ਜੰਗ ਵੀ ਕਹਿ ਦਿੰਦੇ, ਇਸੇ ਹੀ ਤਰ੍ਹਾਂ ਸਤਿਗੁਰਾਂ ਨੇ ਮਹਿਰਾਜ ਦੀ ਜੰਗ, ਸ੍ਰੀ ਹਰਗੋਬਿੰਦਪੁਰੇ ਦੀ ਜੰਗ ਔਰ ਕਰਤਾਰਪੁਰ ਦੀ ਜੰਗ, 4 ਜੰਗਾਂ ਜਿਹੜੀਆਂ ਸੀ ਲੜੀਆਂ ਸੀ। ਔਰ ਫਿਰ ਸਤਿਗੁਰਾਂ ਦੇ ਮਨ ਦੀ ਇਹ ਭਾਵਨਾ ਨਹੀਂ ਸੀ ਕਿ ਉਹ ਮੁਸਲਮਾਨਾਂ ਦੇ ਨਾਲ ਲੜ ਰਹੇ ਨੇ, ਉਹ ਤਾਂ ਗੱਲ ਇਹ ਸੀ ਕਿ ਜਿਹੜੀ ਹਕੂਮਤ ਵਧੀਕੀ ਕਰ ਰਹੀ ਹੈ, ਧੱਕਾ ਕਰ ਰਹੀ ਹੈ, ਜਾਬਰ ਜ਼ੁਲਮ ਦੇ ਵਿਰੁੱਧ ਲੜ ਰਹੇ ਸੀ। ਮੈਂ ਆਪ ਜੀ ਦੇ ਗਿਆ 'ਤੇ ਦੱਸਣਾ ਜ਼ਰੂਰੀ ਸਮਝਦਾ ਹਾਂ ਸਮੁੱਚੇ ਦਰਸ਼ਕਾਂ ਨੂੰ ਵੀ, ਕਿ ਜਿਸ ਵੇਲੇ ਇਹ ਰੋਹੇਲਾ ਪਿੰਡ, ਜਿਸ ਦਾ ਨਾਂ ਅੱਜ ਕੱਲ੍ਹ ਸ੍ਰੀ ਹਰਗੋਬਿੰਦਪੁਰ ਹੈ, ਦੱਸਿਆ ਜਾਂਦਾ ਹੈ ਕਿ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਨਗਰ ਵਸਾਇਆ ਸੀ, ਅਤੇ ਇਸ ਨਗਰ ਦਾ ਨਾਂ ਰੱਖਿਆ ਸੀ ਸ੍ਰੀ ਗੋਬਿੰਦਪੁਰਾ ਜੀ। ਪਰ ਜੋ ਦੀਵਾਨ ਚੰਦੂ ਸੀ, ਉਹਦਾ ਮੁੰਡਾ ਕਰਮਚੰਦ ਸੀ, ਉਹਨਾਂ ਨੇ ਇਹ ਨਗਰ ਲਈ ਕੇ ਇਸ ਦਾ ਨਾਂ ਬਦਲ ਕੇ ਰੱਖਤਾ ਸੀ ਰੋਹੇਲਾ। ਔਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇੱਥੇ ਜੰਗ ਲੜੀ, ਜਦੋਂ ਜੰਗ ਜਿੱਤੀ ਅਤੇ ਬਾਬਾ ਬੁੱਢਾ ਸਾਹਿਬ ਜੀ ਵੀ ਇੱਥੇ ਪਹੁੰਚੇ, ਅਤੇ ਬਾਬਾ ਬਿਧੀ ਚੰਦ ਜੀ ਕਹਿਣ ਲੱਗੇ ਕਿ ਸਤਿਗੁਰੂ ਜੀ, ਬਾਬਾ ਬੁੱਢਾ ਜੀ ਵੀ ਆਏ ਨੇ, ਅਤੇ ਇਸ ਨਗਰ ਦਾ ਨਾਂ ਕੀ ਰੱਖਣਾ ਹੈ? ਕਹਿਣ ਲੱਗੇ, ਬੜੀ ਸਮੇਂ ਸਿਰ ਗੱਲ ਕੀਤੀ ਹੈ। ਸੋ ਬਾਬਾ ਬੁੱਢਾ ਸਾਹਿਬ ਜੀ ਨੂੰ ਜਿਸ ਵੇਲੇ ਇਹ ਪੁੱਛਿਆ ਗਿਆ, ਜੀ ਤੁਸੀਂ ਸਤਿਕਾਰਯੋਗ ਹੋ, ਗੁਰੂ ਘਰ ਦੇ ਅਨੰਨ ਸਿੱਖ ਹੋ, ਗੁਰੂ ਘਰ ਦੇ ਹਜ਼ੂਰੀ ਸਿੱਖ ਹੋ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਬਾਬਾ ਬੁੱਢਾ ਸਾਹਿਬ ਜੀ ਦਾ ਬਹੁਤ ਸਤਿਕਾਰ ਕਰਦੇ ਸੀ। ਜੇ ਬਾਬਾ ਬੁੱਢਾ ਸਾਹਿਬ ਜੀ ਨੇ ਚਰਨੀ ਹੱਥ ਲਾਉਣੇ ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਉਹਨਾਂ ਦੇ ਚਰਨੀ ਹੱਥ ਲਾਉਣੇ, ਇੰਨਾ ਗੁਰੂ ਅਤੇ ਗੁਰੂ ਕੇ ਸਿੱਖ ਦਾ ਪਿਆਰ ਸੀ। ਔਰ ਇਸ ਨਗਰ ਦਾ ਨਾਂ ਜਿਹੜਾ ਸੀ ਸ੍ਰੀ ਹਰਗੋਬਿੰਦਪੁਰਾ, ਇਹ ਬਾਬਾ ਬੁੱਢਾ ਸਾਹਿਬ ਜੀ ਨੇ ਰੱਖਿਆ ਸੀ। ਅਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਸ ਨਗਰ ਦੇ ਵਿੱਚ ਇੱਕ ਮੁਸਲਮਾਨ ਭਾਈਚਾਰੇ ਵਾਸਤੇ ਮਸੀਤ ਬਣਵਾਈ ਸੀ, ਮਸਜਿਦ ਬਣਵਾਈ ਸੀ। ਅੱਜ ਵੀ ਇਹ ਮਸਜਿਦ ਜਿਹੜੀ ਹੈ ਸ਼੍ਰੀ ਹਰਗੋਬਿੰਦਪੁਰਾ ਦੇ ਵਿੱਚ ਮੌਜੂਦ ਹੈ, ਬਲਕਿ ਜਿਹੜੇ ਮੁਸਲਮਾਨ ਭਾਈ ਨੇ ਉਹ ਵੀ ਇੱਥੇ ਆਣ ਕੇ ਆਪਣੀ ਨਮਾਜ਼ ਸਜਦਾ ਜਿਹੜਾ ਹੈ ਉਹ ਕਰ ਸਕਦੇ ਹੋਣ। ਇਸ ਤਰ੍ਹਾਂ ਨੇ ਸਮਾਜ ਭਲਾਈ ਦੇ ਜਿਹੜੇ ਕਾਰਜ ਸਨ ਉਹ ਬਹੁਤ ਜ਼ਿਆਦਾ ਕੀਤੇ ਸਨ। ਅਤੇ ਅਸੀਂ ਜੇਕਰ ਅਸੀਂ ਸਮਾਜ ਦੀ ਗੱਲ ਕੀਤੀ, ਅਸੀਂ ਜੰਗਾਂ ਉਹਨਾਂ ਦੇ ਜੰਗਾਂ ਬਾਰੇ ਗੱਲ ਕੀਤੀ, ਜਿਸ ਤਰ੍ਹਾਂ ਉਹਨਾਂ ਨੇ ਜਿਹੜੀ ਵੀ ਜੰਗਾਂ ਲੜੀਆਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਉਹਦੇ ਵਿੱਚ ਹਮੇਸ਼ਾ ਜਿਹੜੀ ਗੱਲ ਹੈ ਖੁਦ ਨੂੰ ਬਚਾਉਣ ਵਾਸਤੇ, ਸੈਲਫ ਡਿਫੈਂਸ ਵਾਸਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜੰਗਾਂ ਲੜੀਆਂ। ਪਰ ਉਹ ਇਹ ਵੀ ਜਾਣ ਰਹੇ ਸਨ ਕਿ ਇਹਦੇ ਵਿੱਚ ਪ੍ਰਚਾਰ ਦੀ ਵੀ ਬਹੁਤ ਲੋੜ ਹੈ, ਕਿ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਗੁਰੂ ਨਾਨਕ ਦੇਵ ਜੀ ਨੇ ਉਦਾਸੀਆਂ ਕੀਤੀਆਂ, ਅਤੇ ਇੱਕ ਜਿਹੜਾ ਗੁਰੂ ਨਾਨਕ ਦੇਵ ਜੀ ਦੇ ਸੰਦੇਸ਼ ਨੂੰ ਮੁੜ ਤੋਂ ਹੋਰ ਦ੍ਰਿੜ ਹੋਰ ਪ੍ਰਚਾਰ ਕਰਨ ਦੇ ਉਹਦੇ ਵਾਸਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੀ ਫੇਰੀਆਂ ਕੀਤੀਆਂ। ਅਸੀਂ ਦੇਖਦੇ ਹਾਂ ਕਸ਼ਮੀਰ, ਆਗਰਾ, ਕਾਫੀ ਥਾਵਾਂ 'ਤੇ ਗੁਰੂ ਹਰਗੋਬਿੰਦ ਸਾਹਿਬ ਜੀ ਗਏ। ਇਤਿਹਾਸ ਵਿੱਚ ਇਹ ਜ਼ਿਕਰ ਮਿਲਦਾ ਹੈ ਕਿ ਜਿਸ ਵੇਲੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਬਾਬਾ ਸ਼੍ਰੀ ਚੰਦ ਜੀ ਦੇ ਕੋਲ ਪਹੁੰਚਦੇ ਨੇ, ਵੈਸੇ ਕੁਝ ਵਿਦਵਾਨ ਜਿਹਨਾਂ ਨੇ ਲਿਖਿਆ ਕਿ ਉਸ ਵੇਲੇ ਬਾਬਾ ਸ਼੍ਰੀ ਚੰਦ ਜੀ ਜਿਹੜੇ ਸਨ ਉਹ ਚਲਾਣਾ ਕਰ ਚੁੱਕੇ ਸਨ, ਕੁਝ ਵਿਦਵਾਨਾਂ ਨੇ ਇਹ ਵੀ ਲਿਖਿਆ। ਇਸ ਵਾਸਤੇ ਇਹ ਜਿਹੜੀ ਵਿਚਾਰ ਹੈ ਖੋਜ ਦੀ ਮੁਥਾਜ ਹੈ। ਕਹਿੰਦੇ ਨੇ ਬਾਬਾ ਗੁਰਦਿੱਤਾ ਜੀ ਜਿਸ ਵੇਲੇ ਸਮੇਤ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸ਼੍ਰੀ ਚੰਦ ਜੀ ਕੋਲ ਜਾਂਦੇ ਨੇ, ਅਤੇ ਸ਼੍ਰੀ ਚੰਦ ਜੀ ਕਹਿਣ ਲੱਗੇ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਹੋਰ ਕਾਰਜ ਜਿਹੜਾ ਵਿੱਢਿਆ ਜਾਵੇ,
क्यों ना होवे तुसी साडी हेल्प करो। अज जिहड़ी सी उहनां दी वडेरी हो चुकी सी, कहिंदे फिर गुरु हरगोबिंद साहिब महाराज ने अपना वड्डा सपुत्र बाबा गुरदत्ता जी उहनां दे सपुरद कर दित्ता। वैसे बाबा गुरदत्ता जी पहलां वी धर्म प्रचार दा कार्ज करदे सन गुरु जी दे पुत्तर होण करके। इस तरह जिहड़ा एक पासे तों इह उदासी प्रचार जिहड़ा सी उदासी परंपरा दे राहीं गुरमत दे सिधांतां दा प्रचार ਇਹ ਬਾਬਾ ਗੁਰਦਿੱਤਾ ਜੀ ਦੀ ਜਿਹੜੀ ਸੀ ਉਹ ਕਮਾਂਡ ਉਹਨਾਂ ਨੂੰ ਦੇ ਦਿੱਤੀ। ਦੂਸਰੇ ਪਾਸੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਵੱਖ ਵੱਖ ਇਲਾਕਿਆਂ ਦੇ ਵਿੱਚ ਜਾ ਕੇ ਉੱਥੋਂ ਦੀ ਲੋਕਾਈ ਨੂੰ ਜਿਹੜਾ ਸੀ ਉਹ ਸੱਚ ਦੇ ਪਾਂਧੀ ਬਣਾਉਣ ਵਾਸਤੇ ਵਿਚਰੇ ਨੇ, ਬਲਕਿ ਇੱਕ ਜਗ੍ਹਾ ਨਹੀਂ ਅਨੇਕਾਂ ਥਾਵਾਂ 'ਤੇ ਗਿਆ। ਜਿਵੇਂ ਜਾਂਦੇ ਨੇ ਸ਼੍ਰੀਨਗਰ ਦੇ ਵਿੱਚ, ਬਿਲਕੁਲ ਉੱਥੇ ਉਹਨਾਂ ਦਾ ਵਾਹ ਪੈਂਦਾ ਹੈ ਜੋ ਆਪਣੇ ਆਪ ਨੂੰ ਸ਼੍ਰੀ ਸਮਰੱਥ ਰਾਮਦਾਸ ਇਹ ਉਹਨਾਂ ਦਾ ਨਾਂ ਸੀ ਅਤੇ ਸ਼ਿਵਾ ਜੀ ਮਰਾਠਾ ਦਾ ਇਹ ਧਾਰਮਿਕ ਗੁਰੂ ਸੀ। ਉਹਨਾਂ ਨੇ ਵੀ ਇਹ ਗੱਲ ਪੁੱਛੀ ਸੀ ਕਿ ਤੁਸੀਂ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਜਿਹੜੇ ਸਨ ਉਹ ਬੈਠ ਕੇ ਗੱਦੀ ਲਗਾਉਂਦੇ ਸਨ, ਧਰਮ ਦਾ ਪ੍ਰਚਾਰ ਕਰਦੇ ਸੀ, ਤੁਸੀਂ ਸ਼ਾਸਤਰ ਪਹਿਨੇ ਹੋਏ, ਤੁਸੀਂ ਸ਼ਿਕਾਰ ਖੇਡਦੇ ਹੋਏ ਹੋ, ਤੁਸੀਂ ਗ੍ਰਿਸ਼ਤੀ ਹੋ, ਇਹ ਕਿਉਂ ਇਸ ਤਰ੍ਹਾਂ? ਅਤੇ ਉਹਨਾਂ ਦੇ ਭੁਲੇਖੇ ਨੂੰ ਦੂਰ ਕੀਤਾ ਸੀ। ਦੇਖੋ ਗੁਰੂ ਨਾਨਕ ਦੇਵ ਮਹਾਰਾਜ ਜੀ ਵੀ ਗ੍ਰਿਸ਼ਤੀ ਸਨ, ਉਹਨਾਂ ਨੇ ਜਿਹੜਾ ਸੰਸਾਰ ਨੂੰ ਨਹੀਂ ਸੀ ਤਿਆਗਿਆ, ਜਿਹੜੀ ਮੋਹ ਮਮਤਾ ਸੀ ਉਸ ਨੂੰ ਤਿਆਗਿਆ ਸੀ। ਇਸ ਵਾਸਤੇ ਸਮੇਂ ਦੀ ਲੋੜ ਹੈ। ਅਤੇ ਜਦੋਂ ਸਾਰੀ ਗੱਲ ਡਿਟੇਲ ਨਾਲ ਸਮਝਾਈ ਗਈ ਤਾਂ ਸ੍ਰੀ ਸਮਰੱਥ ਰਾਮਦਾਸ ਜਿਹੜਾ ਸੀ ਉਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨੀ ਲੱਗਿਆ। ਇਸੇ ਤਰ੍ਹਾਂ ਹੀ ਜਦੋਂ ਅਸੀਂ ਫਕੀਰ ਸ਼ਾਹ ਦੌਲਾ ਦੀ ਗੱਲ ਕਰਦੇ ਹਾਂ ਜੀ, ਅਤੇ ਉਹਨਾਂ ਦੇ ਮਨ ਦੇ ਵਿੱਚ ਵੀ ਇੱਕ ਸ਼ੱਕ ਜਿਹਾ ਪੈਦਾ ਹੋਇਆ ਸੀ। ਵੈਸੇ ਚੰਗੀ ਗੱਲ ਆ ਕਿ ਸ਼ੱਕ ਜਿਹੜਾ ਨਿਵਰਤ ਕਰ ਲੈਣਾ ਚਾਹੀਦਾ। ਮੈਂ ਕਈ ਵਾਰ ਕਹਿੰਦਾ ਹੁੰਦਾ ਜਦੋਂ ਗੁਰੂ ਨਾਲ ਗੱਲ ਕਰਦੇ ਹੋਈਏ, ਬਾਣੀ ਪੜ੍ਹਦੇ ਹੋਈਏ, ਕਥਾ ਵਿਚਾਰ ਕਰਦੇ ਹੋਈਏ, ਸਾਡੇ ਮਨ 'ਚ ਕੋਈ ਸਵਾਲ ਚੱਲੇ ਤਾਂ ਉਹ ਸਵਾਲ ਹੱਲ ਕਰ ਲੈਣਾ ਚਾਹੀਦਾ, ਸ਼ੰਕਾ ਲੈ ਕੇ ਘਰ ਨੂੰ ਨਹੀਂ ਜਾਣਾ ਚਾਹੀਦਾ। ਉਹਨਾਂ ਨੇ ਪੁੱਛਿਆ ਸੀ ਜੀ ਤੁਸੀਂ ਇਹ ਫਕੀਰ ਕਿਵੇਂ ਬਣ ਗਏ, ਕਿਉਂਕਿ ਫਕੀਰ ਜਿਹੜਾ ਉਹ ਤਾਂ ਮੁਸਲਮਾਨ ਹੀ ਬਣ ਸਕਦਾ, ਤੁਸੀਂ ਤਾਂ ਹਿੰਦੂ ਹੋ। ਕਹਿਣ ਲੱਗੇ ਤੁਸੀਂ ਪੀਰ ਕਿਵੇਂ ਬਣ ਗਏ, ਤੁਸੀਂ ਤਾਂ ਗ੍ਰਿਸ਼ਤੀ ਹੋ, ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਅਸੀਂ ਵਿਰਾਗੀ ਹੈ, ਕਿਉਂਕਿ ਤੁਹਾਡੀ ਤਾਂ ਸੰਤਾਨ ਵੀ ਹੈਗੀ ਹੈ, ਤੁਸੀਂ ਧਨ ਦੌਲਤ ਜਿਹੜੀ ਹੈ ਉਹ ਵੀ ਤੁਹਾਡੇ ਕੋਲ, ਤੁਸੀਂ ਤਿਆਗੀ ਵੀ ਕਿਵੇਂ ਹੋ ਸਕਦੇ ਹੋ? ਕਹਿੰਦੇ ਉਸ ਵੇਲੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਬੜੇ ਪਿਆਰ ਦੇ ਨਾਲ ਫਕੀਰ ਸ਼ਾਹ ਦੌਲਾ ਨੂੰ ਕਿਹਾ ਸੀ ਕਿ ਔਰਤ ਇਮਾਨ, ਦੌਲਤ ਗੁਜ਼ਰਾਨ, ਪੁੱਤਰ ਇਮਾਨ, ਫਕੀਰ ਨਾ ਹਿੰਦੂ ਨਾ ਮੁਸਲਮਾਨ। ਇਹ ਜ਼ਰੂਰੀ ਨਹੀਂ ਹੈ ਕਿ ਫਕੀਰ ਜਿਹੜਾ ਮੁਸਲਮਾਨ ਹੀ ਬਣ ਸਕਦਾ, ਵੇਖੋ ਰੱਬ ਦਾ ਪਿਆਰਾ ਕੋਈ ਵੀ ਬਣ ਸਕਦਾ ਹੈ। ਧਰਮ ਦੁਨੀਆਂ 'ਤੇ ਕੇਵਲ ਇੱਕ ਹੈ, ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਇਹ ਬਾਕੀ ਸਾਰੇ ਮਜ਼ਹਬ ਨੇ, ਮਜ਼ਹਬ ਦਾ ਭਾਵ ਹੈ ਰਸਤੇ। ਇਹਨਾਂ ਰਸਤਿਆਂ ਦੇ ਉੱਪਰ ਚੱਲਣ ਵਾਲਾ ਕੋਈ ਵੀ ਰੱਬ ਦਾ ਪਿਆਰਾ ਬਣ ਸਕਦਾ ਹੈ। ਜ਼ਰੂਰੀ ਨਹੀਂ ਹੈ ਕਿ ਉਹ ਮੁਸਲਮਾਨ ਭਾਈਚਾਰੇ ਦੇ ਵਿੱਚ ਹੀ ਹੋਵੇ ਜਾਂ ਸਿੱਖ ਭਾਈਚਾਰੇ ਵਿੱਚ ਹੀ ਹੋਵੇ ਜਾਂ ਹਿੰਦੂ ਭਾਈਚਾਰੇ ਵਿੱਚ ਹੀ ਹੋਵੇ, ਰੱਬ ਦਾ ਪਿਆਰਾ ਜਿਹੜਾ ਇਹਨਾਂ ਜਾਤਾਂ ਵਰਨਾਂ ਤੋਂ ਪਰੇ ਹੁੰਦਾ ਹੈ। ਜੀ ਬਿਲਕੁਲ, ਅਤੇ ਇਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਿਸ ਤਰ੍ਹਾਂ ਨਾਲ ਸ਼ੰਕੇ ਦੂਰ ਕੀਤੇ, ਇਹ ਖਾਸ ਗੱਲ ਹੁੰਦੀ ਹੈ। ਜਿਸ ਤਰ੍ਹਾਂ ਕਿ ਨਿਸ਼ਾਨ ਸਿੰਘ ਜੀ ਨੇ ਵੀ ਕਿਹਾ ਕਿ ਸਾਨੂੰ ਆਪਣੇ ਸ਼ੰਕੇ ਦੂਰ ਕਰ ਲੈਣੇ ਚਾਹੀਦੇ ਨੇ, ਗੁਰੂ ਸਾਡੇ ਸਾਰੇ ਸ਼ੰਕਿਆਂ ਨੂੰ ਮਿਟਾ ਦਿੰਦਾ ਹੈ। ਅੱਜ ਵੀ ਜੇਕਰ ਅਸੀਂ ਗੁਰਬਾਣੀ ਦੇ ਰਾਹੀਂ ਕੁਛ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਸਾਨੂੰ ਕਾਫੀ ਸਵਾਲਾਂ ਦੇ ਜਵਾਬ ਮਿਲ ਜਾਂਦੇ ਨੇ। ਅਤੇ ਅਸੀਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਵਿੱਚ ਇਹੀ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਨੇ 4 ਜੰਗਾਂ ਵੀ ਲੜੀਆਂ, ਅਤੇ ਉਹਨਾਂ ਨੇ ਕਿਸ ਤਰ੍ਹਾਂ ਉਦਾਸੀਆਂ ਕਰਕੇ ਵੱਖ ਵੱਖ ਪ੍ਰਚਾਰਕ ਦੌਰਿਆਂ ਵਿੱਚ ਜਾ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਿੱਖੀ ਦਾ ਪ੍ਰਚਾਰ ਕੀਤਾ। ਅਤੇ ਇੱਕ ਵਾਰ ਫਿਰ ਤੋਂ ਜ਼ੀ ਪੰਜਾਬ ਹਰਿਆਣਾ ਹਿਮਾਚਲ ਦੀ ਪੂਰੀ ਟੀਮ ਵੱਲੋਂ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰਤਾਗਤੀ ਦਿਵਸ ਦੀ ਆਪ ਸਾਰੀਆਂ ਸੰਗਤਾਂ ਨੂੰ ਪਠਾਨਕੋਟ ਵਧਾਈਆਂ। ਅਤੇ ਹੁਣ ਸਾਧ ਸੰਗਤ ਜੀ ਆਪਣੇ ਧਰਮ ਵਿਚਾਰ ਨੂੰ ਇੱਥੇ ਸੰਕੋਚਨੇ ਹਾਂ। ਤੁਹਾਡੇ ਮਨ ਵਿੱਚ ਕੋਈ ਵੀ ਵਿਚਾਰ, ਕੋਈ ਵੀ ਸੁਝਾਅ, ਕੋਈ ਵੀ ਸਵਾਲ ਹੋਏ, ਤੁਸੀਂ ਸਾਨੂੰ ਈਮੇਲ ਕਰ ਸਕਦੇ ਹੋ। ਸਾਡਾ ਈਮੇਲ ਪਤਾ ਨੋਟ ਕਰੋ, ਸਾਡਾ ਈਮੇਲ ਪਤਾ ਹੈ editor@punjabi.media.slgroup.com। ਜੇਕਰ ਤੁਸੀਂ ਆਪਣੇ ਵਿਚਾਰ ਸਾਨੂੰ ਇਸ ਸਮੇਂ ਸਹੀ ਭੇਜਣਾ ਚਾਹੁੰਦੇ ਹੋ, ਤੁਹਾਨੂੰ ਬਸ ਇੰਨਾ ਕਰਨਾ ਆਪਣੇ ਮੈਸੇਜ ਬਾਕਸ ਵਿੱਚ ਆ ਕੇ ਇੱਕ ਓਂਕਾਰ ਟਾਈਪ ਕਰਕੇ ਸਪੇਸ ਆਪਣਾ ਸਵਾਲ, ਆਪਣਾ ਨਾਂ ਟਾਈਪ ਕਰਕੇ, ਅਤੇ ਤੁਸੀਂ ਜਿੱਥੋਂ ਆਪਣਾ ਐਸ ਐਮ ਐਸ ਭੇਜ ਰਹੇ ਹੋ ਉਹ ਵੀ ਟਾਈਪ ਕਰਕੇ ਭੇਜ ਦਿਓ 57575 'ਤੇ। ਜੇਕਰ ਤੁਸੀਂ ਸਾਡੇ ਨਾਲ ਚਿੱਠੀ ਪੱਤਰ ਰਾਬਤਾ ਕਾਇਮ ਕਰਨਾ ਚਾਹੁੰਦੇ ਹੋ ਤਾਂ ਸਾਡਾ ਪਤਾ ਨੋਟ ਕਰੋ। ਸਾਡਾ ਪਤਾ ਹੈ ਇੱਕ ਓਂਕਾਰ ਜੀ ਪੰਜਾਬ ਹਰਿਆਣਾ ਹਿਮਾਚਲ, FC 19, Sector 16, FM ਸਿਟੀ ਨੋਇਡਾ। ਸਾਡਾ ਪਿੰਨ ਕੋਡ ਹੈ 201301। ਅਤੇ ਗਿਆਨੀ ਨਿਸ਼ਾਨ ਸਿੰਘ ਜੀ, ਤੁਸੀਂ ਓਂਕਾਰ ਵਿਚਾਰ ਦਾ ਬਹੁਤ ਬਹੁਤ ਧੰਨਵਾਦ ਜੀ। ਭੁੱਲਾ ਚੁੱਕਾ ਦੀ ਮਾਫ਼ੀ ਦਿਓ ਅਸੀਸਾਂ, ਅਤੇ ਪਿਆਰ ਸੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।